ਜਾਊਂਗਾ ਚੱਲ ਬਈ ਬਾਕਸਰ ਗੁਰੂ ਘਰ ਕੀ ਰਾਮੂ ਓ ਅਸਲੀ ਡਰਾਈਵਰ। ਹੈਲੋ ਗਾਇਜ਼, ਵੈਲਕਮ ਟੂ ਮਾਈ ਨਿਊ ਵਲੌਗ। ਤੇ ਅੱਜ ਮੌਸਮ ਸੀਗਾ ਘੈਂਟ। ਮੈਂ ਬੰਟੀ ਤੇ ਪਾਂਕੀ ਆਏ ਆ ਬਲਜੀਤ ਦੇ ਘਰੇ। ਬਲਜੀਤ ਨੂੰ ਇੱਕ ਵਧੀਆ ਜਿਹੀ ਲੋਕੇਸ਼ਨ ਇੱਧਰ ਪਤਾ ਆ, ਸੋ ਇਹ ਘੁੰਮਦੇ ਫਿਰਦੇ ਨੇ ਦੇਖੀ ਸੀ। ਸੋ ਅਸੀਂ ਆਏ ਆ, ਮੀਂਹ ਦਾ ਮੌਸਮ ਵੀ ਆ, ਟੈਂਟ ਵੀ ਨਾਲ ਲੈ ਕੇ ਆਏ ਆ ਤਾਂ ਇੰਜੋਏ ਕਰਨੀ ਫਿਲਹਾਲ। ਹਜੇ ਤਾਂ ਬਲਜੀਤ ਨਾਲ ਆਏ ਆ ਕੰਮ ਕਰਨ, ਅਚਾਰ ਕੱਢਣ ਆਏ ਆ ਪਸ਼ੂਆਂ ਵਾਲਾ। ਬਲਜੀਤ ਉਹ ਕਾਨਾ ਪੈਂਦਾ ਇਹ ਤੂੜੀ ਨਾ ਹੋਰ ਕੀ ਨਹੀਂ ਵਿੱਚ ਕੁਛ ਤਾਂ ਪੈਂਦਾ ਹੋਣਾ। ਅੱਛਾ, ਮਿਕਸ ਕੀ ਹੁੰਦਾ ਸਾਨੂੰ ਪਤਾ ਨਹੀਂ ਹੈ ਨਾ, ਅਸੀਂ ਸ਼ਹਿਰ 'ਚ ਰਹਿੰਦੇ ਹੈ। ਮੱਕੀ ਹੈ, ਮੱਕੀ ਦੇ ਦਾਣੇ ਵਿੱਚ ਹਾਂ ਸਾਰੀਆਂ ਵਿੱਚੇ ਵਗੈਰਾ ਕਰਿਆ ਵਾ। ਅੱਛਾ ਅਸੀਂ ਤਾਂ ਸੋਚਿਆ ਸੀ ਵੀ ਇਹ ਕੰਮ ਕਰੂੰਗਾ, ਅਸੀਂ ਦੇਖਾਂਗੇ ਸਾਲੇ ਨੇ ਸਾਨੂੰ ਕੰਮ ਲਾ ਲਿਆ। ਸੱਚੀ ਗੱਲ ਮੈਨੂੰ ਬੜੀ ਘਾਟ ਕੀ ਲੱਗਦੀ ਵੀ ਬੀਅਰ ਨਹੀਂ ਹੁੰਦੀ, ਬੀਅਰ ਮੈਂ ਇਹਦੀ ਘੱਟ ਬੀਅਰ ਵਰਗੀ ਜਿਹੜਾ ਦੂਆ ਪਾਉਂਦੇ ਨਾ ਜਵਾਨਾ ਪਾਇਆ ਤਾਂ ਹਾਂ ਉਹ ਤਾਂ ਜਮੇ ਜਦੋਂ ਸਾਰੀ ਦਾਰੂ ਹੁੰਦੀ ਨਾ ਹਾਂ ਦੇਸੀ ਦਾਰੂ। ਤਾਂ ਚਾਰ ਭਰ ਕੇ ਭੇਜਤਾ ਘਰ ਨੂੰ ਤੇ ਆਪਾਂ ਇੱਧਰ ਥੋੜਾ ਘੁੰਮਣ ਜਾ ਰਹੇ ਹਾਂ ਤੇ ਦੇਖਦੇ ਹਾਂ ਇਹਨਾਂ ਦਾ ਪਿੰਡ ਕਿੰਨਾ ਕੁ ਸੋਹਣਾ। ਉੱਧਰ ਵਿਊ ਵਗੈਰਾ ਚੈੱਕ ਕਰਦੇ ਆ ਪਿੰਡ ਦਾ। कहाँ गए लवा? कितना टाइम लगे लवा? जल्दी कर लीजिए। हे पाजी चलेगा? ਸਾਡਾ ਬਲਜੀਤ ਭਈਆ, ਇਹਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ 'ਚ ਗੱਲ ਕਰਨੀ ਪੈਂਦੀ ਆ। ਆ ਬਲਜੀਤ ਜੀ ਓ ਜਾਏਗਾ? ਕਿੱਥੇ ਜਾਣਾ? ਬੋਲਤੀ ਨਹੀਂ ਉਹ ਚੱਲ ਲਵੇੜ ਦੇ ਤੂੰ। ਬਲਜੀਤ ਦੀ ਇਹੀ ਦੀ ਤੈਹੀ ਪਰ ਲੈ ਤਾਂ ਆਇਆ ਸਾਨੂੰ ਵਧੀਆ ਜਗ੍ਹਾ ਤੇ ਬਹੁਤ ਹੀ ਵਧੀਆ ਲੋਕੇਸ਼ਨ ਆ, ਤੁਹਾਨੂੰ ਦਿਖਾਉਂਦੇ ਆ। ਓ ਵਾਓ ਇੰਜੋਏ ਕਰੋ, ਰਿਵਿਊ ਦਾ ਨਜ਼ਾਰਾ ਲਓ, ਰਿਵਿਊ ਦਾ ਨਜ਼ਾਰਾ ਲਓ। ਪਾਂਕੀ ਕਿੱਦਾਂ ਦੀ ਲੱਗੀ ਲੋਕੇਸ਼ਨ? ਜਲਿਆ ਪਿਆ ਪਾਂਕੀ ਲਈ। ਪਾਂਕੀ ਕੀ ਹੋਇਆ ਹੈ? ਬੋਲ ਯਾਰ ਮੇਰਾ ਭਰਾ, ਨਹੀਂ ਦੱਸ। In the most ordinary ways, I always stop and wonder what would have happened if I stayed. 'Cause without you, it's like the ocean, I'm drowning in every single wave. Yeah, without you, I've got no focus, I'm fighting to just get through the day. And I keep falling, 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 I'm deeper in every single way. Yeah, I keep ਰਵੀ ਕਿੱਦਾਂ ਫਿਰ ਕਿੱਦਾਂ ਲੱਗ ਰਿਹਾ ਲੋਕੇਸ਼ਨ ਤੇ ਆ ਕੇ? ਲੋਕੇਸ਼ਨ ਤਾਂ ਬਹੁਤ ਵਧੀਆ, ਟੈਂਟ ਲੱਗ ਗਿਆ ਆਪਣਾ ਹਾਂ ਤੇ ਬਹੁਤ ਸੋਹਣੀ ਲੋਕੇਸ਼ਨ ਆ। ਮੋਰੇ ਪਾਣੀ ਚੱਲਦਾ। ਤੁਹਾਨੂੰ ਅੰਦਰੋਂ ਟੈਂਟ ਦਿਖਾਉਂਦੇ ਆਪਣਾ। ਅੰਦਰੋਂ ਖੁੱਲਾ ਡੁੱਲਾ ਟੈਂਟ ਆ, 4 ਜਣੇ ਆਰਾਮ ਨਾਲ ਸੌ ਸਕਦੇ। ਅੰਦਰ ਦਿਖਾ ਬਲਜੀਤ, ਪੈ ਕੇ ਦਿਖਾ ਰਵੀ। ਲਓ ਜੀ ਰਵੀ ਕਿਆ ਕਰਨ ਲੱਗਿਆ? ਉਹ ਯਾਰ ਟੈਂਟ ਵਾਲੀਆਂ ਸੀਖਾਂ ਵਿੱਚ ਫਿੱਟ ਨਹੀਂ ਹੁੰਦੀਆਂ। ਵੱਡੇ ਲਾ ਥੋੜੇ ਵੱਡੇ ਕਾਨੇ ਲਿਆਂਦੇ ਆ, ਟੈਂਟ ਦੀ ਸੇਫਟੀ ਨੂੰ ਲਾ ਰਿਹਾ ਹੈ ਕਿਉਂਕਿ ਯਾਰ ਉਹ ਜਿਹੜੇ ਕਿੱਲਾਂ ਹੁੰਦੀਆਂ ਨਾ ਉਹ ਪੱਕੇ ਥੈਂ ਲਿਆਉਂਦੀਆਂ, ਰੇਤੇ ਕਰਕੇ ਫਿਰ ਹੁਣ ਇਹ ਉੱਡ ਜਾਣਾ। ਨਿਕਲ ਗਿਆ ਯਾਰ, ਇਹ ਤਾਂ ਜ਼ਿਆਦਾ ਬੜੀਆਂ ਸੀਖਾਂ ਚਾਹੀਦੀਆਂ। ਲੈ ਉਧਰ ਪਾਂਕੀ ਨੂੰ ਦੇਣ ਕਰਤਾ ਫਿੱਟ। ਰਵੀ ਤੂੰ ਨਕੰਮਾ ਹੋ ਗਿਆ।
ਲਾ ਲਿਆ ਸੀ, ਬਹੁਤ ਸੋਹਣਾ ਲੱਗਿਆ ਸਾਡਾ ਟੈਂਟ। ਪਿਛਲੀ ਵਾਰ ਤਾਂ ਅਸੀਂ ਜਦ ਗਏ ਸੀਗੇ ਤਾਂ ਟੈਂਟ ਲੱਗਿਆ ਨਹੀਂ, ਫਿਰ ਮੇਰੇ ਸਬਸਕ੍ਰਾਈਬਰਾਂ ਦੇ ਮੈਸੇਜ ਆਉਂਦੇ ਸੀ ਜਦ ਤੁਸੀਂ ਹੁਣ ਕਿਤੇ ਜਾਓਗੇ ਤਾਂ ਟੈਂਟ ਵਾਲਾ ਵਲੌਗ ਜ਼ਰੂਰ ਬਣਾਇਓ। ਟੈਂਟ ਲੱਗ ਗਿਆ ਤਾਂ ਆਪਾਂ ਹੁਣ ਇੱਥੇ ਲੱਕੜਾਂ ਵਗੈਰਾ ਲੱਭ ਰਹੇ ਹਾਂ, ਕਿਉਂਕਿ ਖਾਣ ਪੀਣ ਨੂੰ ਵੀ ਥੋੜਾ ਬਣਾਉਣਾ ਪੈਣਾ, ਕਿਉਂਕਿ ਤਾਂ ਕਿ ਇੰਜੋਏ ਹੋਰ ਵਧੀਆ ਹੋ ਜਾਵੇ ਵਿਊ ਦੇ ਨਾਲ ਨਾਲ। ਬਲਜੀਤ ਤੇ ਬਾਂਟੀ ਗਏ ਆ ਲੱਕੜਾਂ ਲੈਣ, ਕਿਉਂਕਿ ਇੱਥੇ ਇੱਟਾਂ ਤਾਂ ਬਹੁਤ ਹੀ ਔਖੀਆਂ ਮਿਲਣੀਆਂ। ਸੋ ਅਸੀਂ ਇੱਟਾਂ ਵੀ ਲੱਭ ਕੇ ਇੱਥੇ ਕੁਝ ਬਣਾਵਾਂਗੇ, ਨਾਲ ਲਿਆਂਦਾ ਹੈ ਖਾਣ ਪੀਣ ਨੂੰ। ਸੋ ਇੰਜੋਏ ਕਰਾਂਗੇ, ਪਾਣੀ ਚੱਲਦਾ ਦੇਖੋ ਕਿੰਨਾ ਸੋਹਣਾ ਲੱਗਦਾ। ਨਹੀਂ ਚੱਲਦਾ ਪਰ ਅਸੀਂ ਅੰਦਰ ਨਹੀਂ ਜਾਣਾ ਕਿਉਂਕਿ ਰਿਸਕ ਵੀ ਹੋ ਸਕਦਾ। ਦੇਖੋ ਕਿੰਨਾ ਸੋਹਣਾ, ਪਰ ਇੱਥੋਂ ਹੀ ਤੁਹਾਨੂੰ ਦਿਖਾਵਾਂਗੇ। ਠੰਡਾ ਪਿਆ ਪਾਣੀ। ਮੈਂ ਆ ਪਾਂਕੀ ਆ ਤੇ ਗੋਲਡੀ ਵੀ ਆ ਗਿਆ, ਵਾਂਟੀ ਆ ਤੇ ਬਲਜੀਤ ਅਸੀਂ ਆਏ ਆ, ਹੋਰ ਸਿਵਾਏ ਇੱਥੇ ਕੋਈ ਨਹੀਂ ਆਸੇ ਪਾਸੇ। ਸੋ ਅਸੀਂ ਵਧੀਆ ਇੰਜੋਏ ਕਰਨਾ ਸਾਰਿਆਂ ਨੇ। ਬਲਜੀਤ ਹੋਣਾ ਦੀ ਹੈਲਪ ਕਰਾ ਦਈਏ, ਉਹਨਾਂ ਨਾਲ ਲੱਕੜੀਆਂ ਵਗੈਰਾ ਲਿਆ ਕੇ ਤੇ ਕੁਝ ਬਣਾਈਏ ਖਾਣ ਪੀਣ ਨੂੰ। ਉਹ ਦੇਖੀ ਚੱਲ ਆਇਆ, ਬਹੁਤ ਐ ਇੰਨੀਆਂ ਕ ਹੋਰ, ਅਸੀਂ ਕਿਹੜੇ ਰਾਤ ਰਹਿਣਾ। ਕਰ ਲੀਆਂ ਗੋਲਡੀ ਭਰਾ ਵੀ ਆ ਗਿਆ ਆਪਣਾ। ਉਹ ਮਸੀ ਪੁੱਛਿਆ ਉੱਥੇ ਤੱਕ ਗੋਲਡੀ ਬੂਟ ਖੋਲਦੇ ਹੱਥੇ ਹੀ। ਉਹ ਬੂਟ ਲਾ ਦੇ ਹੱਥੇ ਹੀ, ਹੱਥੇ ਲਾ ਦੇ। ਉਹਨੂੰ ਵੀ ਕੈਂਪਿੰਗ ਕਰਾ ਲੈਣੀ ਨਾਲੇ ਹੁਣ। ਉਹ ਹੱਥੇ ਲਾ ਦੇ ਬੂਟ। ਹਵਾ ਦੇਖ ਲੈ ਕਿੱਧਰ ਹੀ ਚੱਲਦੀ ਹੋਣੀ, ਤੋ ਉਲਟੀ ਸਾਈਡ ਰੱਖੀ ਹੁਣ ਚੁੱਲਾ ਨਹੀਂ ਚੱਲਦੀ ਤੇ ਉਧਰਲੀ ਸਾਈਡ ਰੱਖ। ਲੱਕੜਾ ਲੁਕੜਾ ਤਾਂ ਲਿਆਏ ਇਹ, ਤੇ ਆਪਣਾ ਗੋਲਡੀ ਭਰਾ ਵੀ ਆ ਗਿਆ, ਉਹ ਵੀ ਵਿਊ ਦੇਖਣ ਚੱਲਾ। ਓਏ ਉਰੇ ਨਹੀਂ ਸਾਲਿਆ, ਰੁੱਸ ਗਿਆ। ਰੁੱਸ ਲੈਂਦੇ ਕੋਈ ਚੱਕਰ ਨਹੀਂ। ਘੁਮਾ ਕੇ ਰਾਇਆ ਉਹ ਆ ਮਾਰ ਗਿਆ। ਪਹਿਲਾਂ ਪਤੀਲੇ ਪਤੂਲੇ ਉਹ ਸਾਲੇ ਅੱਗ ਤਾਂ ਬਾਲ ਲਈਏ ਸਾਰੇ ਚੈੱਕ ਕਰ ਲਾ ਪਤੀਲਾ ਰੱਖ ਕੇ ਹੁਣ ਲੱਗ ਬਾਲ ਨਹੀਂ ਅੱਗ। ਚੱਲ ਆ ਹੁਣ ਅੱਗ ਬਾਲੀਏ ਪਹਿਲਾਂ, ਫਿਰ ਕੱਟ ਲਵਾਂਗੇ ਸਮਾਨ ਸਮੂਨ। ਠੀਕ ਆ, ਲੱਕੜੀਆਂ ਚੱਕ ਲੈ ਛੋਟੀ ਪਹਿਲਾਂ ਉੱਦਾਂ ਜਾਲ ਕੇ ਦੇ। ਅੱਗ ਤਾਂ ਬਲ ਪਣੀ ਲੱਗਿਆ ਹੜਾ ਕੇ ਲੈ ਗਿਆ ਪਾਣੀ। ਮਤਲਬ ਲਾ ਦੋ ਉੱਪਰ ਛੇਤੀ ਰਹਿਣ ਦੇ, ਕੁਝ ਵੀ ਨਹੀਂ ਕੱਟਿਆ ਐਦੇ ਰੱਖਿਆ ਵਾ। ਸਮਾਨ ਕੱਟਿਆ ਨੂੰ ਦੋ ਬੰਦੇ ਹੋ ਗਏ ਛੇਤੀ ਛੇਤੀ। ਉਹ ਜਰੋ ਜਰੋ ਵੀ ਚੱਲ ਰੁਕ ਜਾ ਓਏ, ਉਹ ਥਾਂ ਪੇ ਲੱਕੜਾਂ ਤਾਂ ਹੈਗਾ ਹੀ ਐ। ਪਹਿਲਾਂ ਬਾਲ ਤਾਂ ਸਹੀ, ਪਹਿਲਾਂ ਮੋਟੀਆਂ ਮੋਟੀਆਂ ਲੱਕੜਾਂ ਲਾ ਕੇ ਚੁੱਲ੍ਹਾ ਨਾ ਖਲਾਰਦੀ। ਮੈਂ ਲਾਈਟਰ ਵਿੱਚ ਨਾਲ ਕੇ ਤਾਂ ਪਟਾਕਾ ਪੈਣਾ ਦਾ ਟੈਗ ਚੁੱਲਾ ਵੀ ਨਾਲ ਜਲ ਜਾਣਾ ਸਾਡੇ। ਇਹ ਤੇ ਕਰਨ ਕੇ ਆਏ ਭੈਣ ਚੋ, ਉਦਾਂ ਹੀ ਆਏ ਖਾਣਾ। ਇਹ ਘਰੇ ਸਾਲੇ ਬਣਾ ਕੇ ਖਾਂਦੇ ਪੱਕੇ ਥੱਲੇ ਬਹਿ ਕੇ। ਉਹ ਤਰਪਾ ਉਹ ਲਫਾਫਾ ਜਿਹਾ ਬਾਹਰ ਵਿਛਾ ਕੇ ਉਹਦੇ ਕੱਟਦੇ ਆ ਨਾ। ਹੈ ਵਾਂਟੀ ਆ ਵੀ ਗੱਲ ਤਾਂ ਸਹੀ ਗੱਲ ਆ, ਤਾਂ ਸਹੀ ਹੈ ਕਿਆ ਲੋੜ ਭੈਣ ਯਾਰ। ਦੇਖ ਉਹ ਮੇਲੇ ਤਾਂ ਨਾਰਮਲ ਆ ਯਾਰ, ਆ ਹੈ ਪਿੰਡ ਵਾਲੀ ਜਗ੍ਹਾ। ਉਹ ਮੇਰੀ ਗੱਲ ਸੁਣ, ਉਹ ਇਹਦੇ ਪਰ ਬਹਿ ਕੇ ਬਾਹਰ ਕੱਟੀ ਐ ਨਾ ਪਿਆਜ ਪੂਜ। ਹਾਂ ਹਾਂ ਉੱਥੇ ਵਿਛਾ ਲਾ ਇੱਥੇ ਇੱਥੇ। ਇਹਨਾਂ ਦੇ ਸੋਵੇ ਹੋਣਾ ਹੀ ਆ, ਉਹ ਚੱਕ ਲੈਣੇ ਕੋਈ ਉੜ ਜਾ ਟੇਬਲ ਸ਼ੀਸ਼ੇ ਵਾਲਾ ਚੱਕ ਲਿਆ। ਸਮਾਨ ਨੂੰ ਬੈਗ ਚੋਂ ਕੱਢ ਕੇ ਰੱਖ। ਉਹ ਸਾਲਿਆ ਇਹਦੇ ਪਰ ਲਾ ਤਾਂ ਦੋ ਲੱਕੜਾਂ 5-6 ਹੋਰ। ਵੀ ਭੈਣ ਸਾਡੇ ਪਿੱਛੇ ਚੜ ਜਾਣਾ ਪਤੀਲਾ ਸਾਡਾ ਵਿੱਚੇ ਤਾਲੇ ਦੇ। ਉਹ ਬਣਾਵਾ ਚੁੱਲ੍ਹੇ ਨੂੰ ਅੱਗ ਪੈ ਗਈ ਉਧਰ, ਉਹ ਸੁੱਕੀ ਲੱਕੜੀ ਆ ਉਹ ਜਲਦੀ ਬਣਾ ਲਓ ਜੇ ਬਣਾਣੀ। ਕਿਆ ਬਣਾਈਏ, ਛੇਤੀ ਮਿਰਚਾਂ ਕੱਟ ਪਿਆਜ ਕੱਟ ਸਾਲਿਆ। ਬਾਲਣ ਨੂੰ ਰੱਖਣ ਲੱਗੇ, ਬੋਇਲ ਕਰਨਾ ਚੁੱਲ੍ਹਾ ਤਾਂ ਸਾਲਿਆ ਆਪਣਾ। ਰੱਖ ਕੇ ਦੇਖੋ ਉੱਪਰ ਪਹਿਲਾਂ। ਅੱਗ ਦਾ ਬਹੁਤ ਇੱਧਰਲੀ ਸਾਈਡ ਰੱਖ, ਮਿੱਟੀ ਜਾਵੇ। ਅੱਗ ਬੰਟੀ ਆ ਕੇ ਲੱਕੜੀਆਂ ਲਾ ਥੋੜੀਆਂ ਮੈਂ। ਨਹੀਂ ਡਿੱਗਦਾ, ਬਸ ਕਰ। ਰੁਕ ਜਾ। ਉਹ ਆ ਕਿੱਦਨ ਘੁਮਾ ਕੇ ਰੱਖਿਆ ਤੂੰ ਹੈਂਡਲ। ਇਹ ਖਰਾ ਹੈ ਯਾਰ ਇਹ। ਫਿਰ ਬਣ ਇਹ ਚੱਕੀ ਮਤਲਬ ਵੀ ਪਾਸਤਾ ਪੱਕ ਗਿਆ, ਪਾਂਕੀ ਹੁਣੇ ਲੱਗਿਆ ਬਣਾਉਣ। ਹਾਂ ਬਈ ਕਿੱਦਾਂ ਪੱਕ ਗਿਆ, ਤੜਕਾ ਹੀ ਲਾਣਾ ਬਸ ਇਹਨੂੰ।
ਭਾਂਡਾ ਕੋਈ ਹੋਰ ਲੈ ਕੇ ਨਹੀਂ ਆਏ ਤਾਂ ਮਕਰੋਨੀ ਛੋਟੀਆਂ ਕੋਲੀਆਂ 'ਚ ਕੱਢਣ ਲੱਗੇ ਤੜਕਾ ਲਾਉਣ ਨੂੰ ਤੜਕਾ ਲਾਉਣ ਨੂੰ। ਲਾਣਾ ਭਾਂਡਾ ਇੱਕੋ ਹੀ ਲਿਆ ਹੋਇਆ ਤਾਂ ਕਰਕੇ ਨਾ ਮਕਰੋਨੀ ਸਾਈਡ ਤੇ ਕੱਢ ਕੇ ਫਿਰ ਹੁਣ ਤੁੜਕਾ ਵੀ ਲਾਣਾ ਆ। ਤਾਂ ਹੁਣ ਬਲਜੀਤ ਹੁਣੀ ਸਟਰਗਲ ਕਰ ਰਹੇ ਆ ਨਾਲ ਮੇਰੇ। ਮਕਰੋਨੀ ਸਾਈਡ ਤੇ ਛੋਟੀਆਂ ਕੋਲੀਆਂ 'ਚ ਕੱਢਣੀ ਆ ਤੇ ਫਿਰ ਇਹਦੇ ਵਿੱਚ ਪਿਆਜ਼ ਵਗੈਰਾ ਸਾਰਾ ਕੁਝ ਕੱਟਿਆ ਪਿਆ ਆ, ਵਿੱਚ ਪਾ ਕੇ ਤੁੜਕਾ ਲਾ ਕੇ ਫਿਰ ਦੇਖਦੇ ਆ ਵੀ ਕਿੱਦਾਂ ਦਾ ਸਵਾਦ ਆ ਕਿ ਰੇਤੇ ਵਾਲਾ ਹੀ ਖਾਣਾ ਆ ਅਸੀਂ। ਪਹਿਲਾਂ ਪਾਵਾਂਗੇ ਘੀ ਤੇ ਬੰਟੀ ਮੇਰਾ ਭਰਾ ਬਾਕੀ ਸਮਾਨ ਚੱਕ ਲਿਆ ਤੁੜਕੇ ਦਾ ਛੇਤੀ ਆ, ਛਿੱਟੇ ਪੈ ਗਏ। ਲੱਕੜਾ ਪਾ ਲੈਂਦੇ ਵਾ ਚੱਕ ਲਿਆ। Head down the highway side, cold wind, but it feels right. With you, I'm heavy breathing. Feels like I'm lucid dreaming. I'm not usually the type to rush into the night. This time I can't be speeding. ਆਲਮੋਸਟ ਤਿਆਰ ਆ, ਥੋੜੀ ਜਿਹੀ ਰਹਿੰਦੀ ਆ ਬਣਨੇ ਨੂੰ। ਜੋ ਨਿਕਲ ਜਾਵੇ ਦੁਕਾਨ ਤੇ ਨਹੀਂ ਰਹਿੰਦਾ ਤੁਸੀਂ ਮੈਨੂੰ ਬਾਂਟੀ ਖਾ ਕੇ ਦੱਸਿਓ ਵੀ ਕਿੱਦਾਂ ਦੀ ਬਣਾਈ। ਠੀਕ ਆ, ਬਣਾਈ ਤਾਂ ਅਸੀਂ ਸਾਰਿਆਂ ਨੇ ਮਿਲ ਕੇ ਆ। ਬਸ ਥੋੜਾ ਟਾਈਮ ਲੱਗਣਾ, 5 ਮਿੰਟ ਸਬਰ ਕਰ ਲਓ ਬਸ। ਤੁਸੀਂ ਇੱਥੇ ਵਿਊ ਇੰਜੋਏ ਕਰੋ ਥੋੜਾ ਜਿਹਾ, ਪਾਣੀ ਪੂਣੀ ਤਾਂ ਲੱਕੜਾ ਲਾ ਦੇ ਥੋੜੀਆਂ ਮੇਰਾ ਭਰਾ। ਉਹਦੇ ਪਰ ਰੱਖਣਾ ਤਾਂ ਯਾਰ। ਇਹਦਾ ਢੱਕਣ ਕਿੱਥੇ? But I just want more. I'm taking it slow. Just go with the flow. I'm taking it slow. But I just want more. I'm taking it slow. ਤਾਂ ਮਕਰੋਨੀ ਖਾ ਲਈ, ਸਵਾਦ ਬਣੀ ਸੀ। ਤੇ ਬਲਜੀਤ ਜਾਂ ਬਾਂਟੀ ਹੁਣ ਸਾਰਿਆਂ ਤੋਂ ਪੁੱਛਦੇ ਆ ਕਿੱਦਾਂ ਦੀ ਬਣੀ। ਤੁਹਾਨੂੰ ਕਿੱਦਾਂ ਦੀ ਲੱਗੀ ਮਕਰੋਨੀ? ਬਹੁਤ ਸਵਾਦ, ਇੱਕ ਨੰਬਰ। ਭਾਜੀ ਬਲੌਗ ਛੱਡ ਕੇ ਹੋਟਲ ਖੋਲ। ਹਾਂ ਅੱਡੇ 'ਚ ਬਹਿ ਕੇ ਤਾਂ ਕਿਸੇ ਨੇ ਨਹੀਂ ਖਾਧੀ ਮਕਰੋਨੀ। ਅਸੀਂ ਖਾ ਲਈ ਹੁਣ। ਤਾਂ ਆਪਣੇ ਲਾਗੇ ਪਾਣੀ ਚੱਲਦਾ ਸੀ, ਤੁਸੀਂ ਦੇਖ ਹੀ ਲਿਆ ਸੀ ਬਲੌਗ 'ਚ। ਤੇ ਉੱਥੇ ਹੁਣ ਭਾਂਡੇ ਵਗੈਰਾ ਧੋ ਕੇ ਤਾਂ ਪੀਣ ਲਈ ਕੌਫੀ ਜਾਂ ਚਾਹ ਬਣਾਉਂਦੇ ਆ। ਬਾਂਟੀ ਮੇਰੇ ਨਾਲ ਆ, ਬਾਕੀ ਸਾਰੇ ਟੈਂਟ 'ਚ ਬੈਠੇ ਆ। I'm taking it slow. My knees on the floor. I'm begging for more. It's you I adore. ਭਾਂਡੇ ਦਾ ਧੋ ਲਏ ਤਾਂ ਫਿਰ ਵੀ ਇਹਨਾਂ ਨੂੰ ਇੱਕ ਵਾਰ ਸਾਫ਼ ਪਾਣੀ ਅਸੀਂ ਕੋਲ ਲਿਆਂਦਾ ਆ। ਉਹਨਾਂ ਹਲਕਾ ਜਿਹਾ ਧੋ ਕੇ ਫਿਰ ਆਪਾਂ ਕੌਫੀ ਜਾਂ ਚਾਹ ਬਣਾਵਾਂਗੇ, ਟੈਂਟ ਦੇ ਅੰਦਰ ਬਹਿ ਕੇ ਪੀਵਾਂਗੇ ਤੇ ਇੰਜੋਏ ਕਰਾਂਗੇ ਮੌਸਮ ਨੂੰ। ਚਲੋ ਯਾਰ ਚੱਲੀਏ, ਟਾਈਮ ਹੋ ਗਿਆ। ਚਲੋ ਚਲੋ ਛੱਡੋ ਪਰੇ ਚਾਹ ਨੂੰ। ਲਿਆ ਦੁੱਧ ਚੱਕ ਲਿਆ ਮੇਰਾ ਭਰਾ ਪਾਕੀ ਤੁਹਾਡੀ ਭੈਣ ਚੋ ਰੱਖਦੇ ਭੈਣ ਚੋ ਪਰ ਖੇਤੀ ਲਿਆ ਆ ਕੌਫੀ ਦੇ ਪਾਉਚ ਚੱਕ ਲਾ। ਹੁਣ ਪਤਾ ਲੱਗਣਾ ਕਿੰਨਾ ਕੁ ਕਚਰਾ ਪਿਆ ਤਾਂ ਮਕਰੋਨੀ 'ਚ। ਹੈ ਨਹੀਂ ਉਹ ਪਰੇ ਰੱਖ ਹੁਣ ਮੇਰਾ ਭਰਾ। ਪਾਉਚ ਅੰਦਰ ਰੱਖੇ ਵੇ ਇੱਥੇ ਹੀ ਆ। ਸੌਸ ਵੀ ਪਾ ਇਹਦੇ 'ਚ। ਉੱਥੇ ਵੀ ਜੱਟ ਦੋ ਕੱਟ ਕੇ ਦਾ ਇਹ ਚ। ਚੁੱਪ ਸਾਡਾ ਪਾ ਦੇ ਇੱਕ ਅੱਧੀ ਤੋਂ।
ਚੰਗੀ ਤਰ੍ਹਾਂ ਖੋਲ ਹੋ ਕੇ ਬਣਾਏ ਦੀ ਆਵਾਜ਼ ਮਾਰੀ ਵੀ ਕਾਫੀ ਹੋ ਗਈ ਤਿਆਰ ਤੇ ਹੁਣ ਗਲਾਸੀਆਂ 'ਚ ਪਾ ਕੇ ਟੈਂਟ 'ਚ ਪਾ ਕੇ ਪੀਵਾਂਗੇ ਤਾਂ ਬਾਅਦ 'ਚੋਂ ਫਿਰ ਉਹ ਪਰੇ ਕਿਨਾਰੇ ਤੇ ਬਹਿ ਕੇ ਇੰਜੋਏ ਕਰਾਂਗੇ ਪਾਣੀ 'ਚ ਪੈਰ ਰੱਖ ਕੇ ਤੇ ਨਾਲੇ ਕਾਫੀ ਪੀਵਾਂਗੇ ਨਾਲ ਆਪਣੇ ਫਰੈਂਡਸ ਸਾਰੇ ਇਕੱਠੇ ਆ ਬੜਾ ਹੀ ਲੈ ਆਣਾ ਆਪਣਾ ਭੈਣ ਚੋ ਪੈਪਾਂ ਵਾਲਾ ਟੈਂਟ ਜਿਹੜਾ ਅਸੀਂ ਹੁਣ ਲਾਇਆ ਬਹੁਤ ਖੁੱਲਾ ਆ ਆਰਾਮ ਨਾਲ 4 ਜਣੇ ਵਿੱਚ ਪੈ ਸਕਦੇ ਆ ਅਸੀਂ ਕਿਤੇ ਹੋਰ ਕਿਤੇ ਘੁੰਮਣ ਜਾਣਾ ਪਹਾੜੀ ਇਲਾਕੇ 'ਚ ਤਾਂ ਇਹਨੂੰ ਜ਼ਰੂਰ ਨਾਲ ਲੈ ਕੇ ਜਾਵਾਂਗੇ ਟੈਂਟ ਨੂੰ ਖੁੱਲਾ ਆ ਤੇ ਹੁਣ ਅਸੀਂ ਕੌਫੀ ਪੀਣੀ ਤਾਂ ਇਹਦੇ ਅੰਦਰ ਹੈ ਨਹੀਂ ਗਰਮੀ ਬਹੁਤ ਆ ਸਬਸਕ੍ਰਾਈਬਰ ਨੇ ਕਿਹਾ ਸੀ ਵੀ ਤੁਸੀਂ ਟੈਂਟ ਲਾਇਓ ਤਾਂ ਅਸੀਂ ਟੈਂਟ ਲਾਇਆ ਤਾਂ ਵਧੀਆ ਲੱਗਿਆ ਸਾਨੂੰ ਟੈਂਟ ਵਾਟਰ ਪ੍ਰੂਫ ਆ ਤੇ ਹੁਣ ਅਸੀਂ ਉਹ ਪਰੇ ਕਿਨਾਰੇ ਤੇ ਬਹਿ ਕੇ ਚਾਹ ਪੀਵਾਂਗੇ ਬਈ ਬਹੁਤ ਸਵਾਦ ਬਣਾਈ ਕਾਫੀ ਕਾਫੀ ਕਿੱਦਾਂ ਦੀ ਬਣੀ ਘੈਂਟ ਆ ਇਹ ਇੱਥੇ ਬਹਿ ਕੇ ਇੰਜੋਏ ਕਰਦੇ ਆ ਪਾਣੀ 'ਚ ਵੈਸੇ ਇੱਥੇ ਲਮਕਾ ਨਹੀਂ ਹੋਣੀਆਂ ਨਾ ਲੱਤਾਂ ਨਹੀਂ ਉੱਤੇ ਏਦਾਂ ਬਹਿ ਕੇ ਸੋਹਣਾ ਲੱਗਣਾ ਨਾਲ ਬਿਸਕਟ ਵਗੈਰਾ ਉਧਰ ਨਾਲ ਲਿਆਂਦੇ ਸੀ ਖੰਡ ਤਾਂ ਲਿਆਣੀ ਹੋਈ ਰੇਤਾ ਵੀ ਆ ਸਾਲੇ ਵਿੱਚ ਧਿਆਨ ਨਾਲ ਦੇਖੋ ਉਹ ਕੋਈ ਨਹੀਂ The night is young, our memories echo inside me. As time is slowly ticking away, I miss the way that we were in harmony. I'm having trouble letting go. ਕਾਫੀ ਵਗੈਰਾ ਪੀ ਲਈ ਸੀਗੀ ਤੇ ਆਪਾਂ ਮੈਕਰੋਨੀ ਵੀ ਖਾਧੀ ਵਧੀਆ ਲੱਗੀ ਹੈ ਕਾਫੀ ਇੱਕ ਨੰਬਰ ਚੱਲ ਖੰਡ ਨਹੀਂ ਲੈ ਕੇ ਆ ਹੋਈ ਚਲੋ ਹੌਲੀ ਹੌਲੀ ਪਤਾ ਲੱਗਦਾ ਜਿੱਦਾਂ ਜਿੱਦਾਂ ਅਸੀਂ ਨਾ ਬਲੌਗ ਬਣਾਉਂਦੇ ਆ ਕੈਂਪਿੰਗ ਵਾਲੇ ਵੀ ਕੀ ਕੀ ਚਾਹੀਦਾ ਆ ਹਾਂ ਸਹੀ ਆ ਤਾਂ ਹੀ ਪਤਾ ਲੱਗਦਾ ਸਟੋਵ ਵੀ ਲੈਣਾ ਆ ਅਸੀਂ ਹੁਣ ਬੁਟੇਨ ਗੈਸ ਵਾਲਾ ਭਾਂਡੇ ਵਗੈਰਾ ਧੋ ਲਏ ਇੱਥੇ ਪਾਣੀ ਮਾਰ ਲਿਆ ਥੋੜਾ ਜਿਹਾ ਭਾਂਡਿਆਂ ਨੂੰ ਭਾਂਡੇ ਧੋ ਲਿਆ ਤੇ ਕਾਹ ਆਪਣਾ ਕਾਲੀਨ ਜਿਹਾ ਚੱਕ ਲਓ ਇਹਦੇ ਵਿੱਚ ਪਾ ਦੇ ਆ ਜਿਹੜਾ ਦੂਆ ਸਮਾਨ ਸਿੱਟਣੇ ਵਾਲਾ ਇਹ ਸਮਾਨ ਜਿਹੜਾ ਵੇਸਟੇਜ ਆ ਚੱਕ ਲਈ ਅਸੀਂ ਉੱਧਰ ਛੱਡ ਦੇਣੀ ਆ I'm having trouble letting go. I close my eyes and wish you were closer. Now we're like footprints in the snow. Slowly fading. ਇਕੱਠਾ ਕਰ ਲਿਆ ਤੇ ਜਿਹੜੀ ਅੱਗ ਸੀਗੀ ਉਹਦੇ ਪਰ ਰੇਤਾ ਬਾਤਾ ਬੁਝਾਤੀ ਵੀ ਕੋਈ ਜਾਨਵਰ ਜਾਂ ਇੱਥੇ ਰਾਤ ਨੂੰ ਮੂੰਹ ਨਾ ਮਾਰ ਜੇ ਕੁੱਤਾ ਸੋ ਅਸੀਂ ਹੁਣ ਜਾ ਰਹੇ ਹਾਂ ਘਰ ਆਈ ਹੋਪ ਤੁਸੀਂ ਤਾਂ ਬਹੁਤ ਇੰਜੋਏ ਕੀਤਾ ਇੱਥੇ ਕਾਫੀ ਪੀਤੀ ਮੈਕਰੋਨੀ ਖਾਧੀ ਨੂੰ ਸਾਡਾ ਬਲੌਗ ਦੱਸਿਓ ਕਿੱਦਾਂ ਦਾ ਲੱਗਿਆ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਤੇ ਕਮੈਂਟ ਕਰਿਓ ਬਾਕੀ ਮਿਲਦੇ ਆ ਨੈਕਸਟ ਬਲੌਗ 'ਚ